अस्सलाम वालेकुम जी। आज ही स्कीम वाला ट्रैक्टर हैगा तो बड़े लोगों को मैं सुनिया कि यार ਇਹਦਾ ना वज़न ਜਿਹੜਾ ਦੂਸਰੇ ਟਰੈਕਟਰਾਂ ਨਾਲੋਂ ਬਹੁਤ ਘੱਟ ਹੈਗਾ। ਤਾਂ ਬਰਹਾਲ ਇਹਦਾ ਵਜ਼ਨ ਉਨਾ ਹੀ ਆ। ਆ ਭਾਈ ਡਰਾਈਵਰ ਹੈਗਾ ਵਾ, ਇਹਨੂੰ ਚਲਾਉਂਦਾ ਵਾ, ਲੈ ਕੇ ਆਂਦਾ ਇੱਥੇ ਕੰਡਾ ਹੁੰਦਾ ਡੇਲੀ, ਪਤਾ ਲੱਗਦਾ ਵਜ਼ਨ ਬਰਾਬਰ ਹੀ ਆ। ਔਰ ਇੱਕ ਹੋਰ ਗੱਲ ਸੁਣੋ ਭਾਈ ਕੋਲ। ਹਾਂਜੀ ਭਾਈ अस्सलाम वालेकुम। ਵਾਲੇਕੁਮ ਸਲਾਮ। ਹਾਂਜੀ ਭਾਈ ਨੇ ਇਹਦਾ ਵਜ਼ਨ ਘੱਟ ਵਾ ਜਾਂ ਪੂਰਾ ਹੈਗਾ? ਪੂਰਾ ਹੈ ਜੀ, ਪੂਰਾ ਹੈਗਾ। ਉਹ ਤੁਹਾਨੂੰ ਕਿੱਦਾਂ ਪਤਾ ਹੈ ਮਤਲਬ ਪੂਰਾ ਹੈਗਾ? ਸਾਨੂੰ ਅਸੀਂ ਇਹਦੇ ਨਾਲ ਤਾਂ ਆਪਣਾ ਲਾਲ ਵੇਚਿਆ ਨਾ, ਅੱਛਾ ਉਹਦੇ ਬਰਾਬਰ ਹੀ ਹੈ। ਅੱਛਾ ਬਰਾਬਰ ਹੀ ਹੈ। ਹਾਂਜੀ ਬਰਾਬਰ ਹੈ। ਤਾਂ ਦੂਸਰਾ ਜਿਹੜਾ ਹੈਗਾ ਵਾ ਇੱਕ ਹੋਰ ਤੁਸੀਂ ਕਹਿੰਦੇ ਸੀ ਨਿਸ਼ਾਨੀ ਹੈਗੀ, ਕਿਹੜੀ ਨਿਸ਼ਾਨੀ ਆ? ਇਹ ਨਿਸ਼ਾਨੀ ਲਾਲ ਹੈ। ਅੱਛਾ ਦੇਖੋ ਜੀ, ਇਹ ਹੈ ਲਾਲ ਮਾਡੀਗਾਰਡ ਹੈਗੇ ਨੇ ਆ ਤੇ ਸਾਡੇ ਸਾਹਮਣੇ ਨਜ਼ਰ ਆ ਰਹੇ ਆ। ਇਹ ਉਹ ਦੂਸਰਾ ਵੀ ਲਾਲ ਆ। ਤੇ ਬਰਲ ਇਹਨੂੰ ਲਾਲ ਰੰਗ ਸੀਗਾ ਤੇ ਇਹਨੂੰ ਹਰਾ ਰੰਗ ਮਾਰ ਕੇ ਤੇ ਸਕੀਮ ਵਾਲਾ ਬਣਾਤਾ। ਸ਼ੁਕਰੀਆ ਜੀ।